ਗੁਰੂ ਗੋਬਿੰਦ ਸਿੰਘ ਨੇ ਬੱਚੇ ਸ਼ਹੀਦ ਕਰਾ ਲਏ, ਜਕਾਰੇ ਛੱਡੇ। ਸਾਡਾ ਕੀ ਆ, ਫਸਲ ਡੁੱਬੀ ਆ 1 ਸਾਲ ਦੀ, ਵੱਧ ਤੋਂ ਵੱਧ 8 ਕਿੱਲੇ ਜ਼ਮੀਨ ਆ, 50,000 ਤੱਕ ਉਹਨੂੰ 4 ਲੱਖ ਦੀ ਮਾਰ ਪੈ ਜੂ, ਕੋਈ ਗੱਲ ਨਹੀਂ। 20 ਰੁਪਈਆਂ ਦਾ ਜਿਹੜਾ ਖਾਤਾ ਖੋਲਿਆ ਬਾਬੇ ਨਾਨਕ ਨੇ, ਅੱਜ ਪੂਰੀ ਦੁਨੀਆ ਦੇ ਵਿੱਚ ਚੱਲਦਾ ਆ। ਮਰਨ ਨਹੀਂ ਦਿੰਦੇ ਪੰਜਾਬ ਨੂੰ, ਲੋਕ ਉੱਠ ਕੱਢਣਗੇ, ਚੜ੍ਹਦੀ ਕਲਾ ਰਹਿਣ। ਤੇਰੇ ਕਲਾਂ ਚੋਂ ਆ ਚੜ੍ਹਦੀ ਕਲਾ 'ਚ ਸਾਨੂੰ ਕੋਈ ਸਰਕਾਰਾਂ ਦੀ ਪਰਵਾਹ ਨਹੀਂ, ਨਾ ਸਰਕਾਰਾਂ ਨੇ ਸਾਨੂੰ ਕੋਈ ਦਿੱਤਾ ਤੇ ਨਾ ਦੇਣਾ। ਨਹੀਂ ਮਿਲਦੀ, ਤੁਸੀਂ ਹੜਾਂ 'ਚ ਪਨੀਰ ਭੁਰਜੀ ਖਵਾਈ ਜਾਂਦੇ। ਸਾਨੂੰ ਸੰਗਤ ਦੇ ਹੀ ਸੰਗਤ ਨੂੰ ਖਵਾ ਦੇਣਾ, ਇਹ ਰੱਖ ਕੇ ਕੀ ਕਰਨਾ।